दौरान जिहड़ी चार जगह साडी रेड सक्सैसफुल हुई उन चार रेड्स में टोटल 5 दोषी गिरफ्तार किए गए। जिहड़ी आपके कोल मीडिया नोट है उसमें दोषी की डिटेल्स है जो उनमें से चार 40 साल मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे। 24 घंटे बिजली रहती है जी, कोई दिक्कत नहीं बिजली की। सानू गरीबों का जीवन का स्तर जिहड़ा जीवन उच्चा पद्धर किवें चक सकते हैं, ये साडियां प्रायोरिटीज़ ने। मेरे ते यकीन तुसीं कीता तां यकीन रखियो, मैं तुहाडा यकीन कदे टुटण नहीं दूंगा। ਉਪਰ ਨੇ ਤੇ ਇੱਕ ਬੰਦਾ ਉਹਦੇ ਵਿੱਚ 27 ਸਾਲ ਦਾ ਵੀ ਹੈਗਾ। ਇਹਦੇ ਵਿੱਚ ਇਹਨਾਂ ਨੇ ਬਹੁਤ ਐਫਰਟ ਕਰਕੇ ਇੱਕ ਰਿਕਵਰੀ ਕੀਤੀ ਹੈ ਜੋ ਟੋਟਲ 1,94,37,985 ਰੁਪਏ ਦੀ ਹੈ। ਟੋਟਲ ਮੋਬਾਈਲ ਫੋਨ ਜਿਹੜੇ ਹੁਣ ਤੱਕ ਜ਼ਬਤ ਕੀਤੇ ਗਏ ਹੈ ਉਹ 19 ਹੈ, 5 ਲੈਪਟਾਪ, 1 ਕੰਪਿਊਟਰ ਸੈੱਟ ਤੇ ਨਾਲ ਨਾਲ ਪੈਸੇ ਗਿਰਨੇ ਵਾਲੀ 2 ਮਸ਼ੀਨੇ ਵੀ ਜ਼ਬਤ ਕੀਤੀ ਗਈ ਹੈ। ਠੀਕ ਹੈ, ਨੰਬਰ 1 ये इलीगल ट्रेडिंग करते सी, जिन्हें असी पॉपुलर तौर पे कई बार डब्बा ट्रेडिंग भी कहते हैं। ये ना ही रजिस्टर्ड है, ना ही सेबी दी कोई भी गाइडलाइन नु फॉलो करते सी। ये लोग और उन्हें अलग अलग जगह पे शेयर मार्केट से इन्वेस्ट करते सी। जो प्रॉफिट होता सीगा तो ये कैश उन्हें देते सी, जो लॉस होता सी ये खुद पैसे लेते सी। ये करके ये पूरा पूरा जिहड़ा उहदा ऑडिट ट्रेल ते मनी ट्रेल है वो पूरी तरह से बिगाड़ देते सी। ਜਿਹੜਾ ਟੈਕਸ ਦਾ ਜੋ ਵੀ ਹੁੰਦਾ ਹੈ, ਕਮੋਡਿਟੀਜ਼ ਟੈਕਸ ਹੁੰਦਾ ਹੈ ਸਾਡਾ, ਇਸ ਬਹੁਤ ਹੀ ਸਿਕਿਉਰਿਟੀਜ਼ ਰਿਲੇਟਡ ਟੈਕਸਿਸ ਹੁੰਦੇ ਹੈ ਅਤੇ ਇਨਕਮ ਟੈਕਸ ਅਸੀਂ ਕਹਿੰਦੇ ਮੇਨ ਲਾਈਨ ਐਕਸਿਸ। ਉਹ ਇੱਕ ਡਾਇਮੰਡ ਐਕਸਚੇਂਜ ਕਰਕੇ ਜੋ ਮੇਨ ਐਪ ਹੈ ਉਸਦਾ ਲਈ ਰੱਖਾ ਸੀਗਾ। ਇਹ ਅਲੱਗ ਅਲੱਗ ਤਰ੍ਹਾਂ ਕੇ ਇਹਨਾਂ ਦੇ ਕੋਲ ਵੈਬ ਐਡਰੈਸਿਸ ਸੀ, ਭਾਵੇਂ ਉਹ ਡਾਇਮੰਡ ਐਕਸਚੇਂਜ ਹੋ। ਲੁਧਿਆਣਾ ਕਮਿਸ਼ਨਰੇਟ ਦੀ ਡਿਵੀਜ਼ਨ ਨੰਬਰ 98 ਸਾਨੂੰ ਇੱਕ ਇਨਪੁੱਟ ਮਿਲਿਆ ਸੀ ਗੈਮਲਿੰਗ ਅਤੇ ਬੈਟਿੰਗ ਨੂੰ ਲੈ ਕੇ। ADCP ਜਸਰੂਪ ਨੇ ਉਹਦੇ ਵਿੱਚ ਲੀਡ ਲੈ ਕੇ ਵੱਖ ਵੱਖ ਟੀਮੇ ਬਣਾਈ, ਉਹਨੇ ਉਹਦੀ ਪਲਾਨਿੰਗ ਕੀਤੀ ਅਤੇ ਅਲੱਗ ਅਲੱਗ ਜਗ੍ਹਾ 'ਤੇ ਸਾਈਮਲਟੇਨੀਅਸਲੀ ਰੇਡ ਕਰਵਾਈ। ਉਸ ਰੇਡ ਦੌਰਾਨ 5 ਲੋਕ ਗ੍ਰਿਫਤਾਰ ਹੋਏ, ਜਿਨਮੇ ਸੇ 4 ਲੋਕ 40 ਸਾਲ ਦੇ ਉੱਪਰ ਹੈ ਅਤੇ ਇੱਕ ਬੰਦਾ 30 ਸਾਲ ਦੇ ਨੀਚੇ ਨੇ। ਔਰ ਸਾਥ ਹੀ ਸਾਥ ਕਾਫੀ ਭਾਰੀ ਮਾਤਰਾ 'ਚ ਅਮਾਊਂਟ ਦੀ ਰਿਕਵਰੀ ਵੀ ਹੋਈ ਹੈ। ਟੋਟਲ 1,94,37,985 ਰੁਪਏ ਬਰਾਮਦ ਹੋਏ ਹੈ। ਨਾਲ ਨਾਲ ਤੇ 19 ਮੋਬਾਈਲ ਫੋਨ, 5 ਲੈਪਟਾਪ, 1 ਕੰਪਿਊਟਰ ਸੈੱਟ ਅਤੇ ਨੋਟ ਗਿਣਨੇ ਵਾਲੀ 2 ਮਸ਼ੀਨੇ ਵੀ। ਇਹ ਜਿਹੜੇ ਬੰਦੇ ਸੀਗੇ ਇਹ ਔਨਲਾਈਨ ਗੇਮਿੰਗ ਅਤੇ ਬੈਟਿੰਗ ਦੇ ਵਿੱਚ ਇਨਵੋਲਵ ਸੀਗੇ। ਇਹ ਜਿਹੜੀ ਧਾਰਾਏ ਲਗਾਈ ਗਈ ਹੈ ਉਹਦੇ ਵਿੱਚ 420 ਅਤੇ 120 ਵੀ IPC ਦੀ ਅਤੇ ਸੈਕਸ਼ਨ 13 and 33 ਆਫ ਪੰਜਾਬ ਗੈਮਬਲਿੰਗ ਐਕਟ 1867 ਦੇ ਵੀ ਯੂਸੇਜ ਕੀਤਾ ਗਿਆ ਹੈ। ਇਹ ਬੰਦੇ ਦੇ 2 MO ਸੀਗੇ। ਨੰਬਰ 1 ਇਹ ਇਲੀਗਲ ਟ੍ਰੇਡਿੰਗ ਕਰਦੇ ਸੀਗੇ। ਇਹ ਜਿਹੜੇ ਆਪਣੇ ਇਹਨਾਂ ਦੇ ਕਲਾਇੰਟਸ ਥੇ ਉਨਸੇ ਪੈਸਾ ਲੈਂਦੇ ਸੀਗੇ, ਕਦੀ ਕਦੀ ਕੱਚੇ ਦਾ ਵੀ ਪੈਸਾ ਲੈਂਦੇ ਸੀਗੇ, ਉਹਨੂੰ ਇਨਵੈਸਟ ਕਰਦੇ ਸੀਗੇ ਔਰ ਜੋ ਪ੍ਰੋਫਿਟ ਆਉਂਦਾ ਸੀਗਾ ਉਹ ਉਹਨੂੰ ਦਿੰਦੇ ਸੀਗੇ ਅਤੇ ਲੋਸ ਉਨਕਾ ਆਪਣੇ ਪਾਸ ਰੱਖ ਲੈਂਦੇ ਸੀਗੇ। ਇਹ ਜਿਹੜਾ ਸਾਰਾ ਪੈਸਾ ਹੈ ਇਸਦਾ ਨਾ ਹੀ ਕੋਈ ਆਡਿਟ ਟ੍ਰੇਲ ਹੁੰਦਾ ਸੀਗਾ ਔਰ ਇਹ ਹਰ ਤਰ੍ਹਾਂ ਦੇ ਪੋਸੀਬਲ ਟੈਕਸ ਐਗਜ਼ੈਂਪਸ਼ਨਸ ਵੀ ਕਰਦੇ ਸੀਗੇ। ਇਸੇ ਸਰਕਾਰ ਨੂੰ ਵੀ ਨੁਕਸਾਨ ਹੁੰਦਾ ਸੀਗਾ ਔਰ ਨਾਲ ਹੀ ਨਾਲ ਜਿਹੜੇ ਕਲਾਇੰਟਸ ਥੇ ਉਹਨੂੰ ਵੀ ਨਹੀਂ ਪਤਾ ਰਹਿੰਦਾ ਸੀਗਾ ਕਿ ਉਹਨਾਂ ਦੇ ਨਾਲ ਘਪਲਾ ਕਰ ਰਹੇ ਨੇ। ਇਸਕੇ ਸਾਥ ਇਹ ਵਟਸਐਪ ਗਰੁੱਪਸ ਮੇ ਜਿਹੜੇ ਕ੍ਰਿਕਟ ਹੋਤੇ, ਕ੍ਰਿਕਟ ਦੇ ਮੈਚਸ ਚਲਦੇ ਤੇ ਉਸ ਦੌਰਾਨ ਵੀ ਔਨਲਾਈਨ ਬੈਟਿੰਗ ਕਰਦੇ ਸੀਗੇ। ਕਈ ਤਰ੍ਹਾਂ ਦੀ ਇਹਨਾਂ ਦੇ ਕੋਲ ਉਹ ਹੈ ਵੈਬਸਾਈਟਸ ਹੈਗੀ, ਜਿਵੇਂ ਡਾਇਮੰਡ ਐਕਸਚੇਂਜ ਹੋ ਗਿਆ, ਡਾਇਮੰਡ 808 ਹੋ ਗਿਆ। ਇਹ ਉਨਕੇ ਯੂਜ਼ਰ ਨੇਮ ਅਤੇ ਪਾਸਵਰਡ ID ਬਣਾਉਂਦੇ ਸੀਗੇ ਔਰ ਜਿਹੜੇ ਬੰਦੇ ਹੋਤੇ ਹੋਣਗੇ ਉਹਨੂੰ ਬੰਦੇ ਥੇ ਜਿਹੜੇ ਇਨਕੇ ਕਲਾਇੰਟਸ ਥੇ ਉਹਨੂੰ ਦਿੰਦੇ ਸੀਗੇ ਕੁਛ ਪੈਸੇ ਮੇ। ਉਹ ਪੈਸੇ ਇਹਨਾਂ ਦੀ ਲਿਮਿਟ ਆਉਂਦੀ ਸੀਗੀ, ਉਹਦੇ ਬਾਅਦ ਇਹ ਉਸਕੇ ਡੈਸ਼ਬੋਰਡ 'ਚ ਐਂਟਰੀ ਕਰਕੇ ਯੂਜ਼ਰ ਨੇਮ ਅਤੇ ਪਾਸਵਰਡ ID ਦੇ ਵਿੱਚ ਜਾ ਕੇ ਉਹ ਕਲਾਇੰਟਸ ਔਨਲਾਈਨ ਬੈਟਿੰਗ ਕਰਦੇ ਸੀਗੇ ਜੋ ਟੋਟਲੀ ਇਲੀਗਲ ਨੇ। ਟੋਟਲ 5 ਬੰਦੇ ਫੜੇ ਗਏ ਹੈ, ਇਨਮੇ ਸੇ 2 10ਵੀਂ ਪਾਸ ਹੈ, 1 12ਵੀਂ ਪਾਸ ਹੈ ਅਤੇ 2 ਨੇ BCOM ਵੀ ਕੀਤਾ ਹੈ। ਇਹ ਸਾਰੇ ਲੁਧਿਆਣਾ ਬੇਸਡ ਬੰਦੇ ਹੀ ਹੈ। ਹੁਣ ਇਹਨਾਂ ਦੇ ਜੋ ਬਾਕੀ ਲਿੰਕੇਜਸ ਹੈ ਉਹ ਵੀ ਅਭੀ ਅਸੀਂ ਪਤਾ ਕਰ ਰਹੇ ਨੇ। ਨਾਲ ਨਾਲ ਤੇ ਜਿਹੜੀ ਇਸਮੇ ਬਾਕੀ ਤਰ੍ਹਾਂ ਦੇ ਇਹਨਾਂ ਨੇ ਟੈਕਸ ਐਗਜ਼ੈਂਪਸ਼ਨਸ ਕੀ ਹੈ ਜਾਂ ਫਰੋਡ ਕੀ ਹੈ, ਜੋ ਵੀ ਅਨ ਕੰਪੀਟੈਂਟ ਅਥਾਰਿਟੀ ਹੈ ਜੋ ਸਟਾਕ ਐਕਸਚੇਂਜ ਰਿਲੇਟਡ ਜਾਂ ਔਨਲਾਈਨ ਰਿਲੇਟਡ ਕੰਮ ਕਰਦੇ ਹੁੰਦੇ, ਜਿਹੜੀ ਸਾਈਬਰ ਟੀਮ ਅਤੇ ਫੋਰੈਂਸਿਕ ਟੀਮ ਹੈ, ਉਹ ਸਾਰੀ ਵੀ ਅਸੀਂ ਰਿਪੋਰਟਸ ਦੇ ਰਹੇ ਹਾਂ ਅਤੇ ਉਹਨਾਂ ਨੂੰ ਵੀ ਲਿਖ ਰਹੇ ਹੈ ਜੋ ਵੀ ਵਾਜਿਬ ਐਕਸ਼ਨ ਹੈ ਉਹਨੂੰ ਲੈਣ ਵਾਸਤੇ। ਜਿਹੜਾ ਕੈਸ਼ ਹੈ ਜੀ ਇੱਕੋ ਜਗ੍ਹਾ ਤੋਂ ਮਿਲਿਆ ਜੀ, ਅਲੱਗ ਅਲੱਗ ਜਗ੍ਹਾ ਤੋਂ? ਨਹੀਂ, ਵੱਖ ਵੱਖ ਜਗ੍ਹਾ 'ਤੇ ਮਿਲਾ ਹੈ। ਇਸਮੇ ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਸਾਡੀ ADCP ਜਸਰੂਪ ਕੌਰ ਬਾਟ, SHO ਡਿਵੀਜ਼ਨ ਨੰਬਰ 8 ਵਿਜੈ ਜੀ ਨੇ ਪੂਰੀ ਤਰ੍ਹਾਂ ਸੇ ਇਸਕੀ ਮੈਟੀਕੁਲਸ ਪਲਾਨਿੰਗ ਕੀ, ਇਨਪੁਟ ਮਿਲਦੇ ਹੀ ਅਲੱਗ ਅਲੱਗ ਟੀਮੇ ਬਣਾਈ, ਅਲੱਗ ਅਲੱਗ ਜਗ੍ਹਾ ਰੇਡ ਹੋਈ ਔਰ ਸਭ ਦੀ ਅਲੱਗ ਅਲੱਗ ਜਗ੍ਹਾ ਸੇ ਰਿਕਵਰੀ ਹੋਈ ਹੈ।
बाहर काम कर रहे थे फिरोज गांधी मार्केट के भी अंदर नहीं ओदे बाहर सीगे ये जेडे पांच बंदे इनके ऊपर पहले कोई भी पर्चा दर्ज नहीं है हुण तक ते यही पता चला।